दुख ना आवे नेड़े, दूर होण हनेरे, होवे चानण चार शुफेरे, फैलन खुशियां होवे खुशहाली ही खुशहाली, आप सब नू हैप्पी दिवाली। हैप्पी दिवाली जी। पंजाब मेल यूएसए टीम दे वालों तुहानू सारयां नू दिवाली दियां बहुत बहुत मुबारकां। हर वार दी तरह यह दिवाली थोड़े लिए खुशियां खेड़े लेके आवे। जी आया नू जी, मैं हाँ वरुण कौर मान, मैं हाँ संजीव यश खन्ना। रोशनियां दा त्यौहार दिवाली तुहानू सारयां नू मुबारक। और जिस तरह तुसी देखते हो हनेरे नू चीरदी हुई रोशनी हर पासे उजाला कर देंदी है, हर पासे चानण कर देंदी है, इसे तरह ठीक इसे तरह थोड़े अंदर भी चानण होवे, थोड़े अंदर भी रोशनी होवे, क्योंकि त्यौहार सानू संदेश देंदा है कि असी हनेरे तो रोशनी वाल वधना है। जी बिल्कुल। और हर त्यौहार का कोई ना कोई इतिहास हुंदा है, हर त्यौहार के पिछे कोई ना कोई जड़ी मान्यता हुंदी है। क्यों ना हुण आपां अपने दर्शकों नूं दस दईए कि दिवाली के त्यौहार के पिछे की इतिहास रहा है। उदां तां सानूं पता है कि सारयां नूं इस बारे जानकारी होएगी, पर अपना जिहड़ा एक फर्ज हुंदा ना आपां ओह अदा कर दईए। बिल्कुल जी, क्योंकि इहदा पिछोकड़ की है, क्यों मनाई जाती है दिवाली, अलग अलग कम्यूनिटीज क्यों मनाउंदियां ने दिवाली, इस बारे तुहानूं जानकारी दिंदे हां। दिवाली का इतिहास। मुगल बादशाह जहांगीर ने सिखां दे छेवें गुरु गुरु हरगोबिंद साहिब जी नूं ग्वालियर दे किले विच कैद किया, जिथे पहलां तो ही 52 हिंदू राजे कैद विच रखे गए सी। जदों गुरु जी किले दे विच आए तां सारे राजावां ने उन्हां दा सन्मान किया। गुरु हरगोबिंद साहिब जी की प्रसिद्धि नूं लै के जहांगीर नूं झटका लग्गिया अते साईं मियां मीर जी की गल मानदे हुए जहांगीर ने उन्होंने छड्डण का फैसला सुनाया। पर गुरु हरगोबिंद साहिब जी ने इकल्या ने रिहा होण तो मना कर दिता अते 52 राजावां दे नाल ही रिहाई की गल की। अंत में जहांगीर नू गुरु जी की गल मननी पई अते कार्तिक की अमावस्या यानी कि दिवाली नू उन्होंने 52 राजावां दे नाल गुरु साहिब नू रिहा कर दिता। सिख इस कार्तिक की अमावस्या नू दाता बंदी छोड़ दिवस के रूप में मनाते हैं। एक गल पंजाबियों के विच बहुत मशहूर है, दाल रोटी करती ते दिवाली अमृत सरती। कई घटनावां ने जिसके कारण दिवाली मनाई जाती है। सब तो महत्वपूर्ण कारण तो असीं सारे जानते हाँ कि उस दिन भगवान श्री राम 14 वर्ष का वनवास पूरा करके अपनी पत्नी सीता ते छोटे भरा लक्ष्मण दे नाल अयोध्या वापस आए, ते उन्हां दे वापस आण दी खुशी दे विच अयोध्या वासियां ने दीवे जगाए, खुशियां मनाईयां, मिठाइयां वंडियां, खूब नाच गाना कीता ते खूब खुशी नाल उन्हां दा स्वागत कीता। दूसरा कारण यह मन्या जांदा है कि महाभारत दे विच जदों पंजो पांडव 12 साल का वनवास ते 13वें साल का अज्ञातवास पूरा करके वापस आए अपने राज दे विच, तां सारे राज दे लोकां ने उन्हां दा स्वागत कीता, दीवे बाल के खुशियां मनाईयां। तीसरा कारण यह मन्या जांदा है कि प्राचीन भारत दे महान राजा विक्रमादित्य, जो एक महान सम्राट सी, उदार सी, साहस सी, विद्वानां दा विद्वान सी, बहादुर सी, उस नूं इस दिन राज गद्दी ते बिठाया गया, उस दा इस दिन राज तिलक होया सी। चौथा कारण यह मन्या जांदा है कि जदों समुंदर मंथन होया तो इस दिन समुंदर दे विच्चों महालक्ष्मी माँ जन्म लैके धरती दे उत्ते आई, तो उन्हां दे आण नाल धरती दे उत्ते खुशहाली होई। इसे लई इस दिन महालक्ष्मी दी पूजा कीती जांदी है ते नाल गणेश जी दी भी पूजा कीती जांदी है। पंजवां कारण यह मन्या जांदा है कि इस दिन प्रभु श्री कृष्ण ने नरकासुर राक्षस नूं मारिया सी, क्योंकि उसने धरती दे उत्ते बहुत आतंक मचा रखिया सी, सबनू दुखी करदा सी, सबनू सताउंदा सी, ते उस तों छुटकारा दवाउण लई अज दे दिन श्री कृष्ण ने नरकासुर राक्षस नू मार दिता सी। छेवां कारण यह मन्या जांदा है कि इसे दिन जैन धर्म दे महागुरु महान संत महावीर स्वामी जी नू परमात्मा दे दर्शन होए सी, उन्हां नू निर्वाण दी प्राप्ति हुई सी। इत्थे ये दसना भी जरूरी है कि हिंदुस्तान दे नाल नाल विदेशां विच भी
दिवाली का त्यौहार बड़ी धूमधाम नाल मनाया जाता है। विदेशों में इस त्यौहार को फायर फैसटिवल के नाम तो जाना जाता है। ग्रेट ब्रिटेन, थाईलैंड, स्कॉटलैंड, जापान, फ्लोरिडा, कैनेडा, इंग्लैंड, इन देशों के पुराने समय तो ही दिवाली का त्यौहार अलग रूप दे विच मनाया जाता है, पर भावना उही हुंदी है जो हिंदुस्तान दे विच भावना हुंदी है। सारे लोकां दे मना दे विच दिवाली दे महा उत्सव नू लैके, दिवाली दे त्यौहार नू लैके। ओहो संजीव जश खन्ना जी, मैं सारिया नू दिवाली दीयां बधाइयां देतीयां, तुहानू देणियां ही भुल गई, हैप्पी दिवाली। तुहानू भी बहुत बहुत मुबारकबाद दिवाली दी, साडे दर्शकां नू और सारी दुनिया नू पंजाब मेल यूएसए टीवी वालों दिवाली दीयां मुबारकां। ते तुहानू किसी ने वापस भी मुबारक भेजी कि नहीं भेजी? बहुत सारिया विशेज साडे कोल पहुंचियां ने दिवाली दीयां, तुसीं चाहुंदे हो कि तुहानू ओह दिखावां? मैं क्यों नहीं चाहुंदा, मेरे दर्शक भी चाहुंदे ने, असीं सारे चाहुंदे हां कि जिहड़ियां विशेज साडे तक पहुंचियां ने असीं जरूर सारिआं नाल साझियां करिए। आओ फिर दिखाउने आ तुहानू साडे दर्शकां दे वल्लों, साडे चाहुण वालिआं दे वल्लों, तुहाडे प्यार दे लई, तुहाडे प्यार सदका दिवाली दीयां मुबारकां। हैलो एवरीवन, की हाल चाल ने तुहाडे सारिआं दे? इस दिवाली से तुहानू ते तुहाडे परिवार नू दिवाली दीयां लख लख वधाइयां। तुसी ए दिवाली खूब इंजॉय करो, एंड ए दिवाली तुहाडे सारे वास्ते बहुत सारी खुशियां लैके आए। तो इस दिवाली से तुसी अपने परिवार नाल, अपने दोस्तों नाल बहुत ही वधिया टाइम स्पेंड करो। तो कीप वॉचिंग पंजाब मेल यूएसए टीवी। थैंक यू। सत श्री अकाल जी सारे नू, मेरा नाम सुमनदीप कौर मल्ली है, मैं ब्रैम्पटन ओंटारियो कैनेडा तो हाँ, तो मेरे वालों सारे नू हैप्पी दिवाली एंड कीप वॉचिंग पंजाब मेल यूएसए। सत श्री अकाल, मैं हर्षवीर पूरे पंजाब वालों तुहानू विश करदा हां हैप्पी दिवाली। सत श्री अकाल, मैं जय सिंह सारे पंजाब वालों तुहानू विश करदा हां हैप्पी दिवाली। I know you are excited because Diwali is coming. Kids love it. Festival of lights, Rangoli, crackers. So this is Station here from India giving you lots of love. I wish you happy Diwali. So let this Diwali burn all your bad time and enter you in a good time. Happy Diwali! Hello everyone, I am Rishmeet Kaur, stylist and designer in Punjabi industry. And mere vallo Punjab Mail USA channel nu bahut bahut Diwali di shubhkamnaen. Hi everyone, this is Shailja Sharma from the Fashionate, your own celebrity fashion stylist and designer. I want to wish Punjab Mail USA happy Diwali and a prosperous year ahead. Thank you so much. लो जी, विशेज असी देख लई अपने दर्शकों दियां, ते साडे नाल खुशियां सांझियां कीतियां ने उन्हां ने, ते जिवें जिवें खुशियां सांझियां करो, खुशियां दुगणियां हुंदियां ने, चौगणियां हुंदियां ने, दुगणियां चौगणियां हुंदियां ने जदों पता हुंदा है कि बाजार जाना है, ते बाजार जाके दीवे लैके आउणे आ। हालांकि ये जिहड़ा मतलब दीवियां दा रिवाज है ना, पिछे जे थोड़ा घट गया सीगा, लोकां ने टिम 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 कर दियां जिहड़ियां आ लाइटां लाउणियां शुरू कर दित्तियां। सो लाइटां दे नाल बेशक रोशनी हुंदी है, पर मजा जिहड़ा ना दीवे चला के आउंदा है। कारण यह है कि पुराने समयां दे विच लाइटां नहीं हुंदियां सी, आपां दीवे चला के रोशनी पैदा करते हुंदे सी। हुण लाइट आ गई, लाइट दे नाल आपां रोशनी पैदा करनी शुरू कर दित्ती, पर इतिहास हुंदे आ जिहड़े रीति रिवाज हुंदे आ उहनां चीज़ां नाल ही चंगे लगदे आ जिहड़े पुराने समें दे विच होया करदियां सी। सो दीवे खरीदण दे नाल इक तां जदों असीं पंजाब दे विच भारत दे विच दीवे खरीदते हैं, जां बाहर कितें दीवे खरीदते हैं, जिहड़े हत्थ दे नाल काम करन वाले कारीगर आ उहनां दे लई भी इक इदां दा दिन हुंदा जदों उहनां नूं हुंदा कि उह हत्थां दे नाल दीवे बणा के वेचणगे, उहनां नूं इकनोमिकली फायदा वी असीं जरूर पहुंचा दिंदे आ। बिल्कुल जी, दिवाली दा दूजा नां है दीपावली, मतलब दीवियां दी लंबी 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 लाइन। हां, किंडी लंबी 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 लाइन पूरी दुनिया नु कवर करती हुई। मजा तो उदों आऊगा जदों असीं दीवे बालांगे, अपने हत्थां नाल बत्तियां वटांगे, मिट्टी दे दीवे बालांगे, सरों दे तेल दे, ते शुद्ध वातावरण होगा, हर पासे जगमग जगमग होगी। तां ही कहांगे असीं दिवाली दी रात मना रहे हां। तां देखो ना, ये जिहड़े दीवे ने सानू एक संदेश भी देंदे ने कि तुसीं भी इदां ही जगो,
ते पूरी दुनिया दे विच रोशनी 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 फैला के रख दो। जे सूरज नहीं ना बन सकते तो दीवे जरूर बन जाओ ताकि तुसी रोशनी पहुंचाने वाले जरूर बनो। देखो कितना कितने है ना संजीव खन्ना जी, ये जड़ी चीज है ना ये तुहानू भाईचारक मतलब सांझ का भी संदेश दिंदी आ। हुण चलो नो डाउट कि आप इन्ने वेले नहीं है कि हाथ दे नाल रू नाल बत्तियां बटीए, पर फिर भी बड़िया बनाइया आप मिल जांदियां बत्तियां। पर एक खास चीज ये हुंदी सी अगे कि कट्ठे बह के दुपहर नूं लापना ਵੱਟਣ ਸੋ ਸ਼ਾਮ ਤਾਈਂ ਵੱਟਣਾ ਤੇ ਨਿੱਕੇ ਨਿੱਕੇ ਨਿਆਣਿਆਂ ਨੇ ਐਂ ਚਾਹ ਕਰੀ ਜਾਣਾ ਬਈ ਮੈਨੂੰ ਵੀ ਵੱਟਣੀ ਆਉਂਦੀ ਆ, ਫਿਰ ਬੀਬੀਆਂ ਨੇ ਉਹਨਾਂ ਨੂੰ ਵੱਟਣੀ ਸਿਖਾਉਣੀ। ਸੋ ਦੀਵੇ ਬਾਲਣੇ ਇੱਕ ਸ਼ਗਨ ਮੰਨਿਆ ਜਾਂਦਾ ਹੈ, ਖਾਸ ਤੌਰ ਤੇ ਦੀਵਾਲੀ ਵਾਲੀ ਰਾਤ ਨੂੰ ਚੌਮੁਖੀਆ ਦੀਵਾ ਚਲਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਚਾਰੋਂ ਦਿਸ਼ਾਵਾਂ ਦੇ ਲਈ ਉਹ ਦੀਵਾ ਚਲਾਇਆ ਜਾਂਦਾ ਹੈ ਕਿ ਚਾਰੋਂ ਦਿਸ਼ਾਵਾਂ ਤੋਂ ਖੁਸ਼ੀਆਂ ਆਉਣ। ਇੱਕ ਚੀਜ਼ ਹੋਰ ਹੁੰਦੀ ਹੈ ਦੀਵਾਲੀ ਵਾਲੀ ਰਾਤ ਨੂੰ, ਆਪਾਂ ਨਿੱਕੇ ਹੁੰਦੇ ਐਸੇ ਪੜ੍ਹਦੇ ਹੁੰਦੇ ਸੀਗੇ ਨਾ ਕਿ ਦੀਵਾਲੀ ਵਾਲੀ ਰਾਤ ਨੂੰ ਜੇ ਘਰ ਦਾ ਦਰਵਾਜ਼ਾ ਖੁੱਲ੍ਹਾ ਰੱਖਿਆ ਜਾਵੇ ਤਾਂ ਲਕਸ਼ਮੀ ਜੀ ਜਿਹੜੇ ਨੇ ਉਹ ਪੈਰ ਪਾਉਂਦੇ ਨੇ। ਕਹਿੰਦੇ ਨੇ ਕਿ ਹੁਣੇ ਹੁਣੇ ਕਰਵਾ ਚੌਥ ਲੰਘ ਕੇ ਹਟਿਆ ਤੇ ਘਰ ਦੇ ਵਿੱਚ ਪਤੀ ਦੇਵ ਬੜੇ ਬੁਰੇ ਹਾਲਾਤਾਂ ਦੇ ਵਿੱਚ ਪੜਛੱਤੀ ਤੇ ਚੜ ਕੇ ਝਾੜੂ ਦੇ ਨਾਲ ਸਫਾਈ ਕਰਦੇ ਪਾਏ ਗਏ। ਕਿ ਉਹ ਹੋਈ ਪਤੀ ਦੇਵ ਨੇ ਜਿਨ੍ਹਾਂ ਨੂੰ ਕਰਵਾ ਚੌਥ ਤੇ ਪੂਜਿਆ ਗਿਆ ਸੀ। ਖੈਰ ਦੀ ਗੱਲ ਹੈ, ਪਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਸਾਰਾ ਪਰਿਵਾਰ ਬੱਚੇ ਬਜ਼ੁਰਗ ਔਰਤਾਂ ਮਰਦ ਸਭ ਮਿਲ ਕੇ ਆਂਢ ਗੁਆਂਢ ਸਭ ਮਿਲ ਕੇ ਜਦੋਂ ਦੀਵਾਲੀ ਮਨਾਉਂਦੇ ਨੇ ਨਾ ਤਾਂ ਖੁਸ਼ੀਆਂ ਬਹੁਤ ਹੁੰਦੀਆਂ ਨੇ। ਤੇ ਨਾਲ ਅਸੀਂ ਦੀਵਿਆਂ ਦੀ ਗੱਲ ਕੀਤੀ ਹੈ ਨਾ, ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਨਾ ਬਿਜਲੀ ਸੰਕਟ ਹੈ, ਇਸ ਕਰਕੇ ਜਿਹੜੀ ਡਿਜੀਟਲ ਲਾਈਟ ਹੈ ਨਾ ਉਹ ਬੇਸ਼ੱਕ ਤੁਸੀਂ ਘੱਟ ਬਾਲੋ, ਪਰ ਅੱਜ ਤੁਸੀਂ ਬਾਲੋਗੇ ਤਾਂ ਦੀਵੇ ਬਾਲੋ, ਤੇ ਦੀਵੇ ਬਾਲਣ ਨਾਲ ਜਿਹੜੀ ਰੋਸ਼ਨੀ ਹੋਏਗੀ ਨਾ ਤੁਹਾਡੇ ਜੀਵਨ ਦੇ ਵਿੱਚ ਵੀ ਓਨੀ ਉਹ ਰੋਸ਼ਨੀ ਹੋਏਗੀ। ਦੀਵਾ ਦੀਵਾ ਬਾਲੀਏ ਦੀਵਾਲੀ ਬਣ ਜਾਂਦੀ ਹੈ, ਛੋਟੀ ਛੋਟੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਹੈ। ਪੰਜਾਬ ਮੇਲ USA TV ਦੇ ਉੱਤੇ ਲੱਗੀਆਂ ਹੋਈਆਂ ਦੀਵਾਲੀ ਦੀਆਂ ਰੌਣਕਾਂ, ਆਪਾਂ ਰਲ ਮਿਲ ਕੇ ਮਨਾ ਰਹੇ ਹਾਂ ਦੀਵਾਲੀ। ਸੋ ਪਟਾਕਿਆਂ ਦੀ ਕੀ ਤਿਆਰੀ? ਪਟਾਕੇ ਮਹਿੰਗੇ ਬਹੁਤ ਹੋ ਗਏ ਨੇ, ਸਾਰਾ ਕੁਝ ਹੀ ਮਹਿੰਗਾ ਹੋ ਗਿਆ। ਬਿਲਕੁਲ, ਹੁਣ ਕੋਈ ਨਹੀਂ, ਮੂੰਹ ਨਾਲ ਵਜਾ ਲਾਂਗੇ। ਪਰ ਜਦੋਂ ਅਸੀਂ ਪਟਾਕਿਆਂ ਦੀ ਗੱਲ ਕਰਦੇ ਹਾਂ ਨਾ ਤਾਂ ਸਾਨੂੰ ਸਾਵਧਾਨੀ ਜ਼ਰੂਰ ਵਰਤਣੀ ਚਾਹੀਦੀ ਹੈ, ਕਿਉਂਕਿ ਪਟਾਕੇ ਜਿਹੜੇ ਨੇ ਖਤਰਨਾਕ ਵੀ ਹੁੰਦੇ ਨੇ। ਬੱਚਿਆਂ ਨੂੰ ਬੜਾ ਸ਼ੌਕ ਹੈ ਔਰ ਬੱਚੇ ਕਹਿੰਦੇ ਨੇ ਕਿ ਬਿਨਾਂ ਪਟਾਕਿਆਂ ਤੋਂ ਦੀਵਾਲੀ ਹੋ ਨਹੀਂ ਸਕਦੀ, ਸੱਚੀ ਗੱਲ ਵੀ ਹੈ। ਪਰ ਪਟਾਕੇ ਚਲਾਉਣ ਲੱਗਿਆਂ ਨਾ ਵੱਡਿਆਂ ਦਾ ਨਾਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਬੱਚਿਆਂ ਦਾ ਤੇ ਵੱਡਿਆਂ ਦਾ ਸੂਤੀ ਕੱਪੜੇ ਪਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਦੂਸਰੀ ਗੱਲ ਇਹ ਹੈ ਕਿ ਹੁਣ ਤਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪਟਾਕਿਆਂ ਦੇ ਉੱਤੇ ਜਿਸ ਤਰੀਕੇ ਨਾਲ ਬੈਨ ਲਾਇਆ ਜਾ ਰਿਹਾ ਹੈ ਜਾਂ ਹੋਰ ਦੇਸ਼ਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਲਿਮਿਟ ਦੇ ਵਿੱਚ ਪਟਾਕੇ ਚਲਾਓ, ਜੋ ਕਿ ਬਹੁਤ ਸਹੀ ਗੱਲ ਹੈ, ਕਿਉਂਕਿ ਪਰਿਆਵਰਣ ਦਾ ਨੁਕਸਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਇੱਕ ਵਾਰੀ ਰਾਤ ਨੂੰ ਕਈ ਵਾਰੀ ਵੱਡੇ ਵੱਡੇ ਆਲੂ ਬੰਬ ਚਲਾਉਣ ਦਾ ਰਿਵਾਜ਼ ਹੁੰਦਾ ਆ, ਜਦੋਂ ਕਿਤੇ ਵੱਡੇ ਬਹੁਤ ਆਵਾਜ਼ ਸ਼ੋਰ ਸ਼ਰਾਬੇ ਵਾਲੇ ਪਟਾਕੇ ਚੱਲਦੇ ਆ, ਉਹ ਪੰਛੀਆਂ ਦਾ ਬੜਾ ਨੁਕਸਾਨ ਕਰਦੇ ਆ। ਪੰਛੀ ਡਰ ਜਾਂਦੇ ਨੇ ਕਿ ਇਹ ਕੀ ਹੋਇਆ। ਮੈਂ ਕਿਸੇ ਤੋਂ ਸੁਣ ਰਹੀ ਸੀ, ਕਿਸੇ ਸੂਝਵਾਨ ਨੇ ਇਹ ਗੱਲ ਦੱਸੀ ਹੈ ਜੋ ਕਿ ਪਰਿਆਵਰਣ ਦੇ ਨਾਲ ਜੁੜੇ ਹੋਏ ਆ। ਉਹ ਕਹਿੰਦੇ ਆ ਕਿ ਜਦੋਂ ਤੁਸੀਂ ਇੱਕ ਵਾਰੀ ਇੰਨੀ ਜ਼ੋਰ ਦੀ ਵੱਡਾ ਪਟਾਕਾ ਚਲਾ ਦਿੰਦੇ ਹੋ, ਆਸੇ ਪਾਸੇ ਦੇ ਪੰਛੀ ਇੰਨੇ ਜ਼ਿਆਦਾ ਡਰ ਜਾਂਦੇ ਆ, ਉਹ ਕਈ ਵਾਰੀ ਉਹ ਜਗ੍ਹਾ ਛੱਡ ਕੇ ਚਲੇ ਜਾਂਦੇ ਆ, ਉਹ ਦਰਖਤਾਂ ਤੋਂ ਉੱਡ ਕੇ ਚਲੇ ਜਾਂਦੇ ਆ, ਵਾਪਸ ਉਹ ਉਹਨਾਂ ਦਰਖਤਾਂ ਤੇ ਆਉਂਦੇ ਹੀ ਨਹੀਂ, ਕਾਰਨ ਕਿ ਉਹ ਪਟਾਕਿਆਂ ਦੇ ਨਾਲ ਸਹਿਮ ਜਾਂਦੇ ਆ। ਦੂਸਰੀ ਗੱਲ, ਦੀਵਾਲੀ ਤੋਂ ਬਾਅਦ ਦੇਖਿਆ ਹੋਣਾ ਕਿ ਕਿਵੇਂ ਕਿੰਨਾ ਪੋਲਿਊਸ਼ਨ ਹੋਇਆ ਹੁੰਦਾ ਹੈ, ਅਗਲੇ ਦਿਨ ਸਾਹ ਲੈਣ 'ਚ ਵੀ ਔਖ ਆਉਂਦੀ ਹੈ। ਸੋ ਇੱਕ ਦੋ ਫੁੱਲ ਝੜੀਆਂ ਚਲਾ ਲਓ, ਚਲੋ ਠੀਕ ਆ, ਪਰ ਇੰਨੇ ਇੰਨੇ ਮਹਿੰਗੇ ਪਟਾਕੇ, ਐਂ ਲੱਗਦਾ ਹੁੰਦਾ, ਮੇਰਾ ਬਹੁਤ ਦਿਲ ਘੱਟਦਾ, ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਪੈਸਿਆਂ ਨੂੰ ਅੱਗ ਲੱਗ ਰਹੀ ਹੈ। ਬਿਲਕੁਲ ਜੀ, ਔਰ ਸਾਰੀ ਸਾਰੀ ਰਾਤ ਪਟਾਕੇ ਚੱਲਦੇ ਰਹਿੰਦੇ ਨੇ, ਲੋਕਾਂ ਨੂੰ ਨਾ ਸੌਣ ਦਿੰਦੇ ਨੇ ਨਾ ਆਪ ਸੌਂਦੇ ਨੇ। ਤੁਸੀਂ ਦੇਖੋ ਇੰਨੀਆਂ ਜ਼ਹਿਰੀਲੀਆਂ ਗੈਸਾਂ ਹਵਾ ਦੇ ਵਿੱਚ, ਸਾਹ ਲੈਣਾ ਮੁਸ਼ਕਲ, ਪੋਲਿਊਸ਼ਨ, ਤੁਸੀਂ ਦੇਖੋ ਤੁਹਾਡੀ ਸਿਹਤ ਦੇ ਉੱਤੇ ਕਿੰਨਾ ਮਾੜਾ ਅਸਰ ਪਏਗਾ ਇਸ ਚੀਜ਼ ਦਾ। ਤਾਂ ਕਿਉਂ ਨਾ ਇਸ ਪੈਸੇ ਨੂੰ, ਜਿਵੇਂ ਵਰੁਣ ਕਹਿ ਰਹੇ ਨੇ ਨੋਟਾਂ ਨੂੰ ਅੱਗ ਲਾਉਣ ਵਾਲੀ ਗੱਲ ਹੈ, ਕਿਉਂ ਨਾ ਇਹਨਾਂ ਨੋਟਾਂ ਨੂੰ ਉਹਨਾਂ ਘਰਾਂ ਦੇ ਉੱਤੇ ਖਰਚ ਕੀਤਾ ਜਾਵੇ ਜਿਹੜੇ ਗਰੀਬ ਨੇ, ਜਿਹੜੇ ਦੀਵਾਲੀ ਨਹੀਂ ਬਣਾ ਸਕਦੇ, ਉਹਨਾਂ ਨੂੰ ਕਿਉਂ ਨਾ ਤੋਹਫੇ ਦਿੱਤੇ ਜਾਣ, ਉਹਨਾਂ ਦੇ ਕਿਉਂ ਨਾ ਘਰ 'ਚ ਰੋਸ਼ਨੀ ਕੀਤੀ ਜਾਵੇ। ਤੁਸੀਂ ਉਹਨਾਂ ਦੇ ਨਾਲ ਵੀ ਖੜੇ ਹੋ ਸਕਦੇ ਹੋ, ਉਹਨਾਂ ਦੇ ਨਾਲ ਹੀ ਦੀਵਾਲੀ ਬਣਾ ਸਕਦੇ ਹੋ, ਉਹਨਾਂ ਦੇ ਵੀ ਕੰਮ ਆ ਸਕਦੇ ਹੋ। ਬਿਲਕੁਲ, ਗਰੀਬ ਘਰਾਂ ਦੀ ਜਿਹੜੀ ਰੋਸ਼ਨੀ ਹੈ ਉਸਨੂੰ ਹੋਰ ਜ਼ਿਆਦਾ ਰੁਸ਼ਨਾਇਆ ਜਾ ਸਕਦਾ ਹੈ, ਕਿਉਂਕਿ ਜੇ ਕੋਈ ਬੱਚਾ ਉਸ ਦਿਨ ਦੇ ਨਵੇਂ ਨਵੇਂ ਕੱਪੜੇ ਪਾਉਣ ਦੇ ਚਾਹ ਤੋਂ ਵਾਂਝਾ ਹੋਵੇ, ਉਸਨੂੰ ਨਵੇਂ ਕੱਪੜੇ ਲੈ ਕੇ ਦਿੱਤੇ ਜਾ ਸਕਦੇ ਆ, ਉਸਨੂੰ ਖਾਣ ਦੇ ਲਈ ਕੁਝ ਲੈ ਕੇ ਦਿੱਤਾ ਜਾ ਸਕਦਾ। ਉੱਦਾਂ ਸੰਜੀਵ ਜੀ, ਆਪਾਂ ਬੜੀਆਂ ਗੱਲਾਂ ਕਰਦੇ ਹਾਂ ਕਿ ਆਪਾਂ ਡਿਜੀਟਲ ਹੋ ਗਏ, ਆਪਣਾ ਆਹ ਹੋ ਗਿਆ, ਇੰਨੇ ਆਪਾਂ ਐਡਵਾਂਸ ਹੋ ਗਏ ਹਾਂ ਕਿ ਉਹਨਾਂ ਪਟਾਕਿਆਂ ਦੀ ਆਵਾਜ਼ ਮਾਈਕ ਦੇ ਨਾਲ ਸਪੀਕਰ ਤੇ ਲਾ ਦਿੱਤੀ ਜਾਵੇ, ਠਾ ਠਾ ਹੀ ਕਰਨੀ ਹੈ, ਰਿਕਾਰਡਡ ਆਵਾਜ਼ ਨੂੰ ਆਪਾਂ ਸੁਣਾਈਏ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਪਟਾਕੇ ਚਲਾ ਰਹੇ ਹਾਂ। ਚਲੋ, ਇਹ ਵੀ ਸ਼ੌਕ ਪੂਰਾ ਹੋ ਗਿਆ, ਇੱਕ ਨਵਾਂ ਆਈਡੀਆ ਵੀ ਹੋ ਗਿਆ ਲੋਕਾਂ ਦੇ ਕੋਲ ਕਿ ਪਟਾਕਿਆਂ ਦਾ ਤੁਸੀਂ ਸ਼ੋਰ ਕਿਵੇਂ ਪੈਦਾ ਕਰ ਸਕਦੇ ਹੋ।
ਤੇ ਹੁਣ ਆਪਾਂ ਅੱਗੇ ਚੱਲਦੇ ਕਿਉਂਕਿ ਸ਼ਾਪਿੰਗ ਵੀ ਤਾਂ ਕਰਨੀ ਹੈ ਨਾ ਬਾਜ਼ਾਰ ਸਜੇ ਹੋਏ ਨੇ ਦੁਕਾਨਾਂ ਸਜੀਆਂ ਹੋਈਆਂ ਨੇ ਇੱਕ ਮਿੰਟ ਬਹੁਤ ਕੁਝ ਸਜਿਆ ਹੋਇਆ ਸ਼ਾਪਿੰਗ ਦਾ ਨਾਂ ਕਿੱਦਾਂ ਲੈ ਲਿਆ ਤੁਸੀਂ ਉਹ ਵੀ ਕੁੜੀ ਦੇ ਮੋਰੇ ਚਲੋ ਮੇਰੀ ਗਲਤੀ ਹੋ ਗਈ ਤੁਸੀਂ ਗਲਤੀ ਸੁਧਾਰੋ ਹੁਣ ਮੈਨੂੰ ਇਹ ਦੱਸੋ ਕਿ ਤੁਸੀਂ ਐਤਕੀ ਕਿਹੜਾ ਭਾਂਡਾ ਖਰੀਦਿਆ ਕਹਿੰਦੇ ਆ ਕਿ ਭਾਂਡਾ ਖਰੀਦਣਾ ਚੰਗਾ ਹੁੰਦਾ ਦੀਵਾਲੀ ਤੇ ਭਾਂਡਾ ਖਰੀਦਣਾ ਚੰਗਾ ਹੁੰਦਾ ਕਈ ਲੋਕ ਸੋਨਾ ਖਰੀਦਦੇ ਨੇ ਚਾਂਦੀ ਖਰੀਦਦੇ ਨੇ ਨਵੇਂ ਕੱਪੜੇ ਖਰੀਦਦੇ ਨੇ ਕਈ ਲੋਕ ਸੇਲ ਤੇ ਜਾਂਦੇ ਨੇ ਉਹ ਵੀ ਚੀਜ਼ਾਂ ਖਰੀਦਦੇ ਨੇ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ ਕਿਉਂਕਿ ਸੇਲ ਦੇ ਵਿੱਚ ਸਸਤੀਆਂ ਮਿਲਦੀਆਂ ਨੇ ਸਾਰਾ ਬਜਟ ਹਿੱਲ ਜਾਂਦਾ ਇੰਨੇ ਚਲਾਕ ਆ ਨਾ ਮੈਨੂੰ ਨਹੀਂ ਦੱਸਿਆ ਕਿਹੜਾ ਭਾਂਡਾ ਖਰੀਦਿਆ ਗੱਲਾਂ ਬਦਲਦੀਆਂ ਨਹੀਂ ਭਾਂਡਾ ਆਪਾਂ ਖਰੀਦਾਂਗੇ ਚਲੋ ਇੱਕ ਗਲਾਸ ਖਰੀਦ ਲੈਂਦੇ ਹਾਂ ਇੱਕ ਕੌਲੀ ਖਰੀਦ ਲੈਂਦੇ ਹਾਂ ਚਮਚਾ ਖਰੀਦ ਲੈਂਦੇ ਕਿਉਂਕਿ ਚਮਚੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਚਮਚਿਆਂ ਨਾਲ ਦੁਨੀਆ ਭਰੀ ਪਈ ਆ ਤੇ ਚਮਚਿਆਂ ਨਾਲ ਘਰ ਵੀ ਭਰਿਆ ਹੋਣਾ ਜ਼ਰੂਰੀ ਆ ਚਮਚਿਆਂ ਤੋਂ ਬਿਨਾਂ ਜ਼ਿੰਦਗੀ ਅਧੂਰੀ ਹੈ ਸੋ ਆਪਾਂ ਇਦਾਂ ਕਰਦੇ ਹਾਂ ਕਿ ਕੱਪੜੇ ਵੀ ਖਰੀਦੀਏ ਸਭ ਕੁਝ ਖਰੀਦੀਏ ਪਰ ਜਿਸ ਚੀਜ਼ ਦੀ ਲੋੜ ਹੈ ਉਹ ਖਰੀਦੀਏ ਇਹ ਨਾ ਹੋਵੇ ਕਿ ਸਾਲ ਬਾਅਦ ਜਦੋਂ ਦੀਵਾਲੀ ਦੀ ਸਫਾਈ ਕਰਦੇ ਆ ਨਾ ਓਹੋ ਆਹ ਵੀ ਖਰੀਦਿਆ ਸੀ ਇਹਦਾ ਕਦੇ ਇਸਤੇਮਾਲ ਹੀ ਨਹੀਂ ਕੀਤਾ ਤਾਂ ਤੁਸੀਂ ਦੇਖੋ ਉਸ ਚੀਜ਼ ਦੀ ਤੁਹਾਨੂੰ ਲੋੜ ਨਹੀਂ ਸੀ ਚਾਹ ਚਾਹ ਤੁਸੀਂ ਖਰੀਦ ਲਿਆ ਕਿਉਂਕਿ ਸਸਤਾ ਮਿਲਦਾ ਪਿਆ ਸੀ ਕੰਪਨੀ ਨੇ ਸੇਲ ਲਾਈ ਹੋਈ ਓਕੇ ਮੈਨੂੰ ਕੋ ਦੀਵਾਲੀ ਤੇ ਐਸੇ ਸੁਣਾ ਚਲੋ ਸੁਣਾ ਦਿਓ ਐਸੇ ਕਿਉਂਕਿ ਮੈਨੂੰ ਬੜਾ ਦਿਲ ਕਰ ਰਿਹਾ ਕਿ ਅੱਜ ਮੈਂ ਹਨਾ ਦੀਵਾਲੀ ਦੇ ਐਸੇ ਸੁਣਾਵਾਂ ਨਿੱਕੇ ਹੁੰਦਿਆਂ ਨੇ ਬਹੁਤ ਸਕੂਲ ਟਾਈਮ ਐਸੇ ਸੁਣਾਇਆ ਟੀਚਰਸ ਨੂੰ ਹਨਾ 150 ਸ਼ਬਦਾਂ ਦਾ ਕਿ 250 ਸ਼ਬਦਾਂ ਦਾ ਕਿ 500 ਸ਼ਬਦਾਂ ਦਾ ਇਹ ਨਹੀਂ ਮੈਨੂੰ ਪਤਾ ਜਦੋਂ ਮੈਨੂੰ ਭੁੱਲ ਗਿਆ ਉਦੋਂ ਬੰਦ ਚਲੋ ਠੀਕ ਹੈ ਸਟਾਰਟ ਓਕੇ ਦੀਵਾਲੀ ਸਾਡਾ ਇੱਕ ਪਵਿੱਤਰ ਤਿਉਹਾਰ ਹੈ ਭਾਰਤ ਤਿਉਹਾਰਾਂ ਦਾ ਦੇਸ਼ ਹੈ ਦੀਵਾਲੀ ਉਹਨਾਂ ਤਿਉਹਾਰਾਂ ਦੇ ਵਿੱਚੋਂ ਇੱਕ ਹੈ ਅਸੀਂ ਸਾਰੇ ਰਲ ਮਿਲ ਕੇ ਦੀਵਾਲੀ ਮਨਾਉਂਦੇ ਹਾਂ ਅਸੀਂ ਉਦਣ ਸੋਹਣੇ ਸੋਹਣੇ ਕੱਪੜੇ ਪਾਉਂਦੇ ਹਾਂ ਬਾਜ਼ਾਰ ਵਿੱਚੋਂ ਮਿਠਾਈਆਂ ਵੀ ਖਰੀਦਦੇ ਹਾਂ ਬਾਜ਼ਾਰ ਵਿੱਚੋਂ ਖਾਣ ਦੇ ਨਾਲ ਨਾਲ ਦੀਵੇ ਵੀ ਖਰੀਦਦੇ ਹਾਂ ਮੇਰੀ ਮੰਮੀ ਨੇ ਮੈਨੂੰ ਇਸ ਦੀਵਾਲੀ 'ਤੇ ਫੁੱਲਝੜੀਆਂ ਲੈ ਕੇ ਦਿੱਤੀਆਂ ਨੇ ਸੋ ਅਸੀਂ ਦੀਵਾਲੀ 'ਤੇ ਬੜਾ ਕੁਝ ਖਰੀਦਿਆ ਹੈ ਹੁਣ ਅਸੀਂ ਦੀਵਾਲੀ ਦੇ ਉੱਤੇ ਫੇਰ ਘੁੰਮਣ ਜਾਣਾ ਹੈ ਮੇਰੇ ਬਸ ਕਰੋ ਹੁਣ ਇਹ ਜਿਹੜਾ ਐਸੇ ਹੈ ਨਾ ਇਹਨੂੰ ਕਿੰਨੇ ਨੰਬਰ ਦੇਣੇ ਨੇ ਸਾਡੇ ਦਰਸ਼ਕ ਆਪਣੇ ਆਪ ਕਮੈਂਟ ਵਿੱਚ ਕੇ ਭੇਜਣਗੇ 100 ਵਿੱਚੋਂ ਕਿੰਨੇ ਨੰਬਰ ਦਿੱਤੇ ਜਾਣੇ ਨੇ ਠੀਕ ਆ ਸੋ ਮੈਨੂੰ ਨਹੀਂ ਲੱਗਦਾ ਮੇਰੇ ਐਸੇ ਨੂੰ 100 ਦੇ ਵਿੱਚੋਂ 2 ਨੰਬਰ ਵੀ ਮਿਲੂਗੇ ਤੁਸੀਂ ਘੱਟੋ ਘੱਟ 5 ਨੰਬਰਾਂ ਦਾ ਐਸੇ ਤਾਂ ਰਹਿਣ ਦਿੰਦੇ 1 ਨੰਬਰ ਮਿਲਦਾ ਉਹੀ ਬੜੀ ਖੁਸ਼ੀ ਦੀ ਗੱਲ ਸੀ ਮੇਰੇ ਲਈ ਹੈ ਜੋ ਵੀ ਦਰਸ਼ਕ ਭੇਜਣਗੇ ਨਾ ਉਹ ਦੀਵਾਲੀ ਦੀਆਂ ਖੁਸ਼ੀਆਂ ਹੋਣਗੀਆਂ ਸਾਡੇ ਵਾਸਤੇ ਤੇ ਇੱਕ ਗੱਲ ਤੇ ਭੁੱਲ ਹੀ ਗਏ ਹਾਂ ਕਿ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਉੱਥੇ ਵੀ ਦੀਵੇ ਬਾਲਦੇ ਹਾਂ ਵਾਹ ਜੀ ਵਾਹ ਸੱਚੀ ਨੂੰ ਪੂਜਾ ਵੀ ਕਰਦੇ ਹਾਂ ਉੱਥੇ ਵੀ ਦੀਵੇ ਬਾਲਦੇ ਹਾਂ ਕਿੰਨੀਆਂ ਖੁਸ਼ੀਆਂ ਮਨਾਉਂਦੇ ਹਾਂ ਸਾਡੇ ਮਿੱਤਰ ਸਾਡੇ ਘਰ ਆਉਂਦੇ ਨੇ ਸਾਨੂੰ ਤੋਹਫੇ ਦਿੰਦੇ ਨੇ ਅਸੀਂ ਜਾ ਕੇ ਆਪਣੇ ਮਿੱਤਰਾਂ ਨੂੰ ਤੋਹਫੇ ਦਿੰਦੇ ਹਾਂ ਪਰ ਇੱਥੇ ਤੋਹਫਿਆਂ ਦੀ ਗੱਲ ਤੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ ਬਿਲਕੁਲ ਕਹੋ ਕਿਸੇ ਨੂੰ ਮੁਹੱਬਤ ਦੇ ਨਾਲ ਤੋਹਫਾ ਦਿੰਦੇ ਆ ਇਹ ਇੱਕ ਵੱਖਰੀ ਚੀਜ਼ ਹੈ ਪਰ ਕੇਵਲ ਤੋਹਫਿਆਂ ਦਾ ਰਿਵਾਜ਼ ਇਸ ਲਈ ਚਲਾਉਣਾ ਕਿ ਉਹਨੇ ਵੀ ਸਾਡੇ ਘਰ ਦੀਵਾਲੀ 'ਤੇ ਤੋਹਫਾ ਲਿਆਂਦਾ ਮੈਂ ਵੀ ਉਹਦੇ ਘਰ ਲੈ ਕੇ ਜਾਣਾ ਮੁਹੱਬਤ ਨਾਲ ਦਿੱਤੀ ਹੋਈ ਚੀਜ਼ ਵੱਖਰੀ ਹੈ ਪਰ ਅੱਟਾ ਸੱਟਾ ਲਾਉਣ ਦੇ ਲਈ ਬਾਰੀ ਵੱਟਾ ਲਾਉਣ ਦੇ ਲਈ ਫਿਰ ਤੋਹਫਿਆਂ ਦਾ ਸਵਾਦ ਜਿਹਾ ਰਹਿ ਨਹੀਂ ਜਾਂਦਾ ਸ਼ੋਅ ਬਿਜ਼ਨਸ ਹੈ ਦਿਖਾਵਾ ਹੈ ਦਿਖਾਵਾ ਨਾ ਕਰੀਏ ਕਿਉਂਕਿ ਦੀਵਾਲੀ ਦਾ ਸੰਦੇਸ਼ ਇਹ ਹੈ ਕਿਸੇ ਵੀ ਤਿਉਹਾਰ ਦਾ ਸੰਦੇਸ਼ ਇਹ ਹੁੰਦਾ ਹੈ ਕਿ ਅਸੀਂ ਸਧਾਰਨ ਹੋ ਜਾਈਏ ਸਾਡਾ ਮਨ ਨੀਵਾਂ ਹੋਵੇ ਮੱਤ ਉੱਚੀ ਹੋਵੇ ਅਸੀਂ ਜਿੰਨਾ ਸਿੰਪਲ ਹੋਵਾਂਗੇ ਜਿੰਨੇ ਸਹਿਜ ਹੋਵਾਂਗੇ ਓਨਾ ਹੀ ਵਧੀਆ ਤਿਉਹਾਰ ਦਾ ਸਾਨੂੰ ਮਜ਼ਾ ਆਏਗਾ ਅਤੇ ਨਾਲ ਸਾਨੂੰ ਮਿਲਣ ਵਾਲੇ ਵੀ ਓਨਾ ਹੀ ਲੁਤਫ ਲੈਣਗੇ ਉਸ ਤਿਉਹਾਰ ਦਾ ਕਿਉਂਕਿ ਉਹ ਸਾਡੇ ਨਾਲ ਮਿਲ ਕੇ ਖੁਸ਼ ਹੁੰਦੇ ਨੇ ਇਸ ਕਰਕੇ ਤੋਹਫਾ ਜਿਹੜਾ ਨਾ ਉਹ ਪਿਆਰ ਦਾ ਹੁੰਦਾ ਹੈ ਕੀਮਤੀ ਕੀਮਤੀ ਤੋਹਫੇ ਦੇਣਾ ਕਈ ਵਾਰ ਕਈ ਲੋਕ ਅਫੋਰਡ ਵੀ ਨਹੀਂ ਕਰ ਸਕਦੇ ਤਾਂ ਕਈ ਵਾਰ ਉਧਾਰੀ ਚੁੱਕ ਕੇ ਤੁਸੀਂ ਤੋਹਫਾ ਦਿੰਦੇ ਹੋ ਜਾਂ ਬੱਚਿਆਂ ਦੀਆਂ ਐਸੀਆਂ ਡਿਮਾਂਡਸ ਨੇ ਜੋ ਪੂਰੀਆਂ ਕਰਨ ਵਾਸਤੇ ਤੁਸੀਂ ਬਹੁਤ ਔਖੇ ਹੁੰਦੇ ਹੋ ਤਾਂ ਕਿਉਂ ਨਾ ਸਹਿਜ ਤਰੀਕੇ ਨਾਲ ਦੀਵਾਲੀ ਮਨਾਈ ਜਾਵੇ ਜੋ ਤਿਉਹਾਰ ਦਾ ਅਸਲੀ ਮਜ਼ਾ ਹੈ ਜੋ ਅਸਲੀ ਮਤਲਬ ਹੈ ਉਸ ਨੂੰ ਸਮਝਿਆ ਜਾਵੇ ਨਾਲੇ ਖਾਸ ਤੌਰ ਤੇ ਇੱਕ ਸਿੱਧੀ ਤੇ ਸਪਸ਼ਟ ਗੱਲ ਗ੍ਰੀਨ ਦੀਵਾਲੀ ਮਨਾਉਣੀ ਸ਼ੁਰੂ ਕਰੀਏ ਜੇ ਕਿਸੇ ਦੇ ਘਰ ਤੋਹਫਾ ਲੈ ਕੇ ਜਾਣਾ ਜਾਂ ਬੂਟਾ ਲੈ ਜਾਓ ਚੀਕੂ ਦਾ ਲੈ ਜਾਓ ਨਿੰਬੂ ਦਾ ਲੈ ਜਾਓ ਮਿਰਚਾਂ ਦਾ ਨਹੀਂ ਚੰਗਾ ਲੱਗਦਾ ਮਿਰਚਾਂ ਕਹਿਣਾ ਮਿਰਚਾਂ ਲੈ ਆਈ ਮਿਰਚਾਂ ਦਾ ਤੋਹਫਾ ਨਾ ਕਿਸੇ ਨੂੰ ਦਿਓ ਨਹੀਂ ਤਾਂ ਸਾਰਾ ਇਲਜ਼ਾਮ ਮੇਰੇ ਸਿਰ ਆਊਗਾ ਕਿ ਵਰੁਣ ਕੌਰ ਮਾਨ ਕਹਿ ਗਈ ਸੀ ਮਿਰਚਾਂ ਦਾ ਤੋਹਫਾ ਦਿਓ ਹੋਰ ਮੋਹਰਿਓਂ ਗਮਲੇ ਸੀਗੇ ਨਾ ਸੱਜਣਾ ਨੇ ਹੱਸ ਕੇ ਗੁਲਾਬ ਮਾਰਿਆ ਪਰ ਮਾਰਿਆ ਗਮਲੇ ਸਮੇਤ ਮਾਰਿਆ ਸੋ ਉਹ ਵਾਲਾ ਹਾਲ ਬਿਲਕੁਲ ਨਹੀਂ ਹੋਣਾ ਚਾਹੀਦਾ ਇੱਕ ਦੂਸਰੇ ਦੇ ਘਰ ਗ੍ਰੀਨਰੀ ਨੂੰ ਫੈਲਾਉਂਦੇ ਹੋਏ ਗ੍ਰੀਨ ਦੀਵਾਲੀ ਮਨਾਈਏ ਸੋਹਣੇ ਸੋਹਣੇ ਬੂਟੇ ਲੈ ਕੇ ਜਾਈਏ ਸੋਹਣੇ ਸੋਹਣੇ ਕੱਪੜੇ ਪਾਈਏ ਸਜੀਏ ਨੱਚੀਏ ਟੱਪੀਏ ਗਾਈਏ ਪਰ ਆਪਣੀ ਜ਼ਮੀਨ ਦੇ ਨਾਲ ਆਪਾਂ ਜੁੜੇ ਰਹੀਏ ਦੀਵਾਲੀ ਦਾ ਅਸਲੀ ਮਕਸਦ ਨਾ ਭੁੱਲੀਏ ਕਿ ਦੀਵਾਲੀ ਆਪਾਂ ਕਿਉਂ ਮਨਾਉਂਦੇ ਹਾਂ ਸ਼ਾਇਦ ਸ਼ੋਸ਼ੇਬਾਜ਼ੀ ਦੇ ਵਿੱਚ ਫਸੇ ਹੋਏ ਅਸੀਂ ਦੀਵਾਲੀ ਦੇ ਮਕਸਦ ਤੋਂ ਨਾ ਕਿਤੇ ਭਟਕ ਜਾਈਏ ਬਿਲਕੁਲ ਜੀ ਤੋਹਫਾ ਦੇਣਾ ਹੈ ਤਾਂ ਸੰਸਕਾਰਾਂ ਦਾ ਤੋਹਫਾ ਦਿਓ ਜਿਹਦੇ ਨਾਲ ਖੁਸ਼ੀਆਂ ਆਉਣ ਜਿਹਦੇ ਨਾਲ ਸਹੀ ਜੀਵਨ ਜਿਉਣ ਦੀ ਸੇਧ ਮਿਲੇ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਸਾਡੇ ਇਤਿਹਾਸ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਮਹਾਂਪੁਰਖਾਂ ਨੇ ਬਹੁਤ ਘਾਲਣਾ ਘਾਲੀ ਹੈ ਬਹੁਤ ਜੱਦੋ ਜਹਿਦ ਕੀਤੀ ਹੈ ਸਾਡੇ ਸਾਰਿਆਂ ਦੇ ਲਈ ਤਾਂ ਕਿਉਂ ਨਾ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਸਿੱਖਿਆ ਦੇ ਮੁਤਾਬਿਕ ਜਦੋਂ ਅਸੀਂ ਇਸ ਤਿਉਹਾਰ ਨੂੰ ਮਨਾਵਾਂਗੇ ਤਾਂ ਉਹਨਾਂ ਵੱਲੋਂ ਬਖਸ਼ਿਸ਼ ਵੀ ਹੋਏਗੀ ਅਤੇ ਸਾਡੀ ਆਤਮਾ ਵੀ ਖੁਸ਼ ਹੋਏਗੀ
सो असी यही उम्मीद करते हाँ कि हर वार दिवाली आउंदी रहेगी, खुशियां लियाउंदी रहेगी, पर फिलहाल आपा दोनों हुण चले क्योंकि असी भी दिवाली मनाउणी है घर जाके, ते तुसी भी दिवाली मनाओ, खूब खुशियां मनाओ, ते सानू फिर लिख के जरूर भेजना कि तुसी साडे कहे दे मुताबिक किन्नी खूबसूरत दिवाली मनाई है। और लिखण दे लई तुसी सिर्फ इन्ना की करना है, YouTube दे उत्ते जाके पंजाब मेल यूएसए टीवी लिखना, कमेंट सैक्शन दे विच अपने कमेंट दे देने, हुण सानू देनी है तुसी आग्या। ते दिवाली दीआं बहुत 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 मुबारकां, इसे मुबारकां दे नाल मैनू वरुण कौर मान नू ते मैनू संजीव यश खन्ना नू दे दिओ इजाजत, ते असी दुआ करदे हां कि तुहाडे घर भरपूर खुशियां आण दिवाली दे मौके ते, ते तुहाडा जीवन रोशनी नाल भर जावे। शुक्रिया, सत श्री अकाल। सत श्री अकाल।